ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਆਪਣੇ ਯੂਟਿਊਬ ਚੈਨਲ ਵਿੱਚ, ਜਿਸ ਦਾ ਨਾਮ ਹੈ ਐਵਰੀ ਟਾਈਮ ਸਟੱਡੀ। ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਅਸੀਂ ਪੇਪਰ ਨੰਬਰ ਫਸਟ ਦੀ, ਪੀ ਐੱਸ ਏਟ ਦਾ ਜਿਹੜਾ ਪੇਪਰ ਨੰਬਰ ਫਸਟ ਸੀ, ਉਸ ਵਿੱਚ ਕੀ ਤੁਹਾਨੂੰ ਕਿੰਨੇ ਗ੍ਰੇਸ ਮਾਰਕਸ ਮਿਲ ਸਕਦੇ ਆ ਅਤੇ ਕਿਹੜੇ ਕਿਹੜੇ ਕੁਐਸਚਨ ਦੇ ਗ੍ਰੇਸ ਮਾਰਕਸ ਮਿਲਣਗੇ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਹੈ, ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਕਿ ਤੁਹਾਨੂੰ ਸਾਡੀ ਵੀਡੀਓ ਦੀ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਸਕੇ। ਜਿਵੇਂ ਕਿ ਤੁਸੀਂ ਯੂਟਿਊਬ ਦੇ ਥੰਬਨੇਲ 'ਚ ਦੇਖ ਲਿਆ ਹੋਊਗਾ ਕਿ ਕਿਹੜੇ ਕਿਹੜੇ ਪਰਸਨ ਦੇ ਮਿਲਣਗੇ ਗ੍ਰੇਸ ਮਾਰਕਸ, ਹੁਣੇ ਹੀ ਦੇਖੋ ਅਤੇ ਤੁਹਾਨੂੰ ਅਸੀਂ ਦੱਸਾਂਗੇ ਕਿ ਕਿਹੜੇ ਕਿਹੜੇ ਕੁਐਸਚਨ ਦੇ ਗ੍ਰੇਸ ਮਾਰਕਸ ਮਿਲਣਗੇ। ਅਤੇ ਜਿਹੜਾ ਪੇਪਰ ਨੰਬਰ ਫਸਟ ਆ ਪੀ ਐੱਸ ਟੈਟ ਦਾ, ਉਸ 'ਚ ਤੁਹਾਨੂੰ 3 ਨੰਬਰ ਗ੍ਰੇਸ ਮਾਰਕਸ ਤੇ ਮਿਲ ਸਕਦੇ ਆ। ਇਹ ਤੁਹਾਡੇ ਲਈ ਬਹੁਤ ਵੱਡੀ ਖੁਸ਼ਖਬਰੀ ਹੈ, ਜੋ ਕਿ 1, 2, 3 ਨੰਬਰਾਂ ਕਰਕੇ ਪੇਪਰ 'ਚੋਂ ਰਹਿ ਸਕਦੇ ਨੇ। ਤਾਂ ਹੁਣ ਆਪਾਂ ਉਹਨਾਂ ਕੁਐਸਚਨ ਦਾ ਡਿਸਕਸ਼ਨ ਕਰਾਂਗੇ ਜਿਨ੍ਹਾਂ ਕੁਐਸਚਨ ਦਾ ਓਬਜੈਕਸ਼ਨ ਲਗੂ ਅਤੇ ਤੁਹਾਨੂੰ ਗ੍ਰੇਸ ਮਾਰਕਸ ਮਿਲਣਗੇ। ਤਾਂ ਬਿਨਾਂ ਦੇਰ ਕੀਤੇ ਸ਼ੁਰੂ ਕਰਦੇ ਹਾਂ ਅੱਜ ਦਾ ਵੀਡੀਓ। ਸਭ ਤੋਂ ਪਹਿਲਾ ਕੁਐਸਚਨ ਆਪਣਾ ਇੱਕ ਚਿੰਤਨ ਦਾ ਕੱਚਾ ਮਾਲ ਹੈ, ਇਹਦਾ ਜਿਹੜਾ ਰਾਈਟ ਆਪਸ਼ਨ ਹੈ ਉਹ ਚਿੰਨ ਸੀ, ਅਤੇ ਆਪਣੀ ਜਿਹੜੀ ਅਫੀਸ਼ੀਅਲ ਆਂਸਰ ਕੀ ਹੈ 31 ਜਨਵਰੀ ਨੂੰ, ਉਸ 'ਚ ਵੀ ਇਸਦਾ ਰਾਈਟ ਆਂਸਰ ਚਿੰਨ ਦਿੱਤਾ ਗਿਆ ਇਹ ਆਪਸ਼ਨ। ਪਰ ਕਈ ਕੈਂਡੀਡੇਟਸ ਕਹਿ ਰਹੇ ਆ ਕਿ ਇਸਦਾ ਰਾਈਟ ਆਪਸ਼ਨ ਜਿਹੜਾ ਡੀ ਹੈ ਬੱਚਾ, ਤਾਂ ਇਸ 'ਤੇ ਜ਼ਰੂਰ ਓਬਜੈਕਸ਼ਨ ਲੱਗੂਗਾ। 99% ਚਾਂਸ ਨੇ ਕਿ ਇਸ 'ਤੇ ਓਬਜੈਕਸ਼ਨ ਲੱਗੂਗਾ, ਅਤੇ ਇਸ ਕੁਐਸਚਨ ਦਾ ਤੁਹਾਨੂੰ ਗ੍ਰੇਸ ਮਾਰਕਸ 100% ਚਾਂਸ ਨੇ, ਤੁਹਾਨੂੰ ਗ੍ਰੇਸ ਮਾਰਕਸ ਪੱਕਾ ਮਿਲੂਗਾ। ਇੱਕ ਕੁਐਸਚਨ ਤਾਂ ਇਹ ਆ ਅਤੇ 2 ਕੁਐਸਚਨ ਹੋਰ ਨੇ, ਉਹਨਾਂ ਦੀ ਆਪਾਂ ਇਸੇ ਵੀਡੀਓ ਡਿਸਕਸ਼ਨ ਕਰਾਂਗੇ, ਤਾਂ ਵੀਡੀਓ ਅੰਤ ਤੱਕ ਬਣੇ ਰਹੋ। ਆਪਾਂ ਹੁਣ ਕਰਦੇ ਹਾਂ ਦੂਸਰੇ ਕੁਐਸਚਨ ਦੀ ਗੱਲ। ਆਪਣਾ ਦੂਸਰਾ ਕੁਐਸਚਨ ਆ ਖੇਡ ਉਮਰ ਸੰਬੰਧਿਤ ਹੈ, ਅਤੇ ਇਹਦਾ ਜਿਹੜਾ ਓਫੀਸ਼ੀਅਲ ਆਂਸਰ ਕੀ ਆ ਉਸ 'ਚ ਆਪਣਾ ਜਿਹੜਾ ਆਂਸਰ ਹੈ, ਪਹਿਲਾਂ ਤਾਂ ਆਂਸਰ ਦੱਸਿਆ ਜਾ ਰਿਹਾ ਸੀ ਕਿ ਏ ਆਪਸ਼ਨ ਮੁੱਢਲਾ ਬਚਪਨ, ਜਿਹੜੀ ਆਂਸਰ ਕੀ ਹੈ ਉਸ 'ਚ ਵੀ ਆਪਣਾ ਏ ਆਪਸ਼ਨ ਸਹੀ ਹੈ, ਮੁੱਢਲਾ ਬਚਪਨ। ਪਰ ਬਹੁਤ ਸਾਰੇ ਕੈਂਡੀਡੇਟਸ ਦਾ ਇਹੀ ਆਂਸਰ ਹੈ ਕਿ ਇਹਦੇ ਜਿਹੜਾ ਆਪਸ਼ਨ ਹੈ ਡੀ ਆਊਗਾ, ਇਹ ਸਾਰੇ ਆਉਣਗੇ, ਕਿਉਂਕਿ ਜਿਹੜਾ ਖੇਡ ਹੈ ਉਹ ਮੁੱਢਲੇ ਬਚਪਨ 'ਚ ਵੀ ਹੁੰਦੀ ਹੈ, ਆਪਣੇ ਉੱਤਰ ਬਚਪਨ 'ਚ ਵੀ ਹੁੰਦੀ ਹੈ ਅਤੇ ਬਾਲ ਅਵਸਥਾ 'ਚ ਵੀ ਹੁੰਦੀ ਹੈ, ਤਾਂ ਕਿ ਇਸ ਲਈ ਇਹਦਾ ਰਾਈਟ ਆਪਸ਼ਨ ਹੋਊਗਾ ਡੀ ਆਪਸ਼ਨ ਹੋਊਗਾ, ਇਹ ਸਾਰੇ ਆਉਣਗੇ। ਤਾਂ ਇਸ ਕੁਐਸਚਨ ਦੇ ਓਬਜੈਕਸ਼ਨ 100% ਲੱਗੂਗਾ, ਅਤੇ ਇਸਦਾ ਗ੍ਰੇਸ ਮਾਰਕਸ ਵੀ ਪੇਪਰ ਨੰਬਰ 1 ਵਾਲਿਆਂ ਨੂੰ ਜ਼ਰੂਰ ਮਿਲੂਗਾ। ਇਹ ਹੋ ਗਏ ਤੁਹਾਡੇ 2 ਗ੍ਰੇਸ ਮਾਰਕਸ, ਜਿਨ੍ਹਾਂ ਦੇ ਮਿਲਣ ਦੇ ਚਾਂਸ 99% ਚਾਂਸ ਨੇ, ਮਿਲਣਗੇ ਜ਼ਰੂਰ ਮਿਲਣਗੇ। ਜਿਨ੍ਹਾਂ ਨੇ ਪੇਪਰ 1 ਦਾ ਗ੍ਰੇਸ ਮਾਰਕਸ ਹੈ, ਇਹ 99% ਚਾਂਸ ਨੇ ਕਿ ਤੁਹਾਨੂੰ ਗ੍ਰੇਸ ਮਾਰਕਸ ਮਿਲਣਗੇ। ਹੁਣ ਗੱਲ ਕਰਦੇ ਹਾਂ ਆਪਾਂ ਗ੍ਰੇਸ ਮਾਰਕਸ ਦਾ ਜਿਹੜਾ ਤੀਸਰਾ ਕੁਐਸਚਨ ਹੈ ਉਸ ਦੀ ਗੱਲ ਕਰਦੇ। ਇਸ ਤੋਂ ਬਾਅਦ ਇਹ ਹੈ ਜੀ ਆਪਣਾ ਤੀਸਰਾ ਕੁਐਸਚਨ, ਜਿਸ 'ਤੇ ਆਪਾਂ ਨੂੰ ਗ੍ਰੇਸ ਮਾਰਕਸ ਮਿਲਣ ਦੀ ਪੂਰੀ ਪੂਰੀ ਸੰਭਾਵਨਾ। ਵੰਸ ਇਕਾਈ ਹੈ, ਇਹਦਾ ਕੋਈ ਜਿਹੜਾ ਆਂਸਰ ਕੀ ਜਾਂ ਆਂਸਰ ਕੀ 'ਚ ਆਂਸਰ ਦਿੱਤਾ ਉਹ ਸਹੀ ਮੰਨਦਾ ਆਪਾਂ, ਇਹਦਾ ਰਾਈਟ ਆਂਸਰ ਤਾਂ ਵੀ ਆਪਸ਼ਨ ਆ ਜੀਵਾਣੂ, ਅਤੇ ਆਂਸਰ ਕੀ 'ਚ ਵੀ ਇਸਦਾ ਆਂਸਰ ਜੀਵਾਣੂ ਦਿੱਤਾ ਗਿਆ। ਲੇਕਿਨ ਇਹਦਾ ਤੁਹਾਨੂੰ ਗ੍ਰੇਸ ਮਾਰਕਸ ਕਿਉਂ ਮਿਲੂ, ਇਹ ਤਾਂ ਤੁਹਾਨੂੰ ਦੱਸਣ ਜਾ ਰਿਹਾ, ਕਿਉਂਕਿ ਪੰਜਾਬੀ 'ਚ ਜੋ ਮੈਂ ਪੰਜਾਬੀ 'ਚ ਸੀਗਾ ਵੰਸ਼ ਦੀ ਇਕਾਈ, ਇਹਦਾ ਰਾਈਟ ਆਪਸ਼ਨ ਹੈ ਬੀ ਜੀਵਾਣੂ। ਲੇਕਿਨ ਇਹੀ ਕੁਐਸਚਨ ਇੰਗਲਿਸ਼ 'ਚ ਦੇਖੀਏ ਤਾਂ ਇਸਦਾ ਜਿਹੜਾ ਬੀ ਆਪਸ਼ਨ ਆ ਉਹ ਕੁਝ ਹੋਰ ਲਿਖਿਆ ਹੋਇਆ, ਉਸ ਜੀਵਾਣੂ ਦੀ ਜਗ੍ਹਾ 'ਤੇ ਮਤਲਬ ਜੀਨ ਕੁਝ ਇਸ ਤਰ੍ਹਾਂ ਅਲੱਗ ਤਰ੍ਹਾਂ ਦਾ ਵਰਡ ਹੈ ਜੋ ਕਿ ਜੀਵਾਣੂ ਨਹੀਂ ਹੈ, ਇਸ ਲਈ ਉਹਨਾਂ ਤੋਂ ਪੇਪਰ ਛਾਪਣ ਵੇਲੇ ਜਾਂ ਪ੍ਰਿੰਟਿੰਗ ਵੇਲੇ ਮਿਸਟੇਕ ਹੋਈ ਆ ਤਾਂ ਉਹ ਬੋਰਡ ਵਾਲਿਆਂ ਦੀ ਗਲਤੀ ਹੈ। ਤਾਂ ਇਸ ਲਈ ਇਸ ਦੇ 100% ਨੇ ਚਾਂਸ ਨੇ ਕਿ ਤੁਹਾਨੂੰ ਇਸਦਾ ਗ੍ਰੇਸ ਮਾਰਕਸ ਮਿਲੂਗਾ। ਇਹ ਸੀ 3 ਕੁਐਸਚਨ ਪੀ ਐੱਸ ਟੈਟ ਪੇਪਰ ਨੰਬਰ ਫਸਟ ਦੇ, ਜਿਨ੍ਹਾਂ ਦੇ ਤੁਹਾਨੂੰ ਗ੍ਰੇਸ ਮਾਰਕਸ ਮਿਲ ਸਕਦੇ ਹਨ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਨਾਲ ਹੀ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ।